1 नवंबर 1966 तो बाद पंजाबी भाषा नाल वितकरा हो रहा है, किवें देखदे हो? अपनिया माँ बोलियां नूं या पंजाबी नूं चंडीगढ़ चो जिहड़ी है अणदेखी की जा रही है, बाहर कढ़िया जा रहा है और उहदी थां ते अंग्रेजी जिहड़ी इक ओपरी भाषा है, परदेसी भाषा, उह लिआंदी जा रही है। कि जे अखां काम करदियां हुंदियां तां रोज़ अखबारां दे विच मार लिख रहे ने, आ मक्कड़ जाल दे उत्ते इंटरनेट दे उत्ते टन्नां दे टन जिहड़ी है जानकारी पई होई है। ਵੀ ਆਹ ਜਿਹੜੀ ਤੁਸੀਂ ਜਾਣਕਾਰੀ ਆਪਣੇ ਅਫਸਰਾਂ ਬਾਰੇ, ਨੇਤਿਆਂ ਬਾਰੇ, ਸਾਰਿਆਂ ਪਾਸੇ ਬਾਰੇ ਪਾਈ ਹੈ, ਉਹ ਗਲਤ ਪਾਈ ਹੋਈ ਹੈ। ਉਹ ਜਾਣਕਾਰੀ ਦੱਸਦੀ ਹੈ ਵੀ ਇਹ ਭਾਰਤੀ, ਇਹਨਾਂ ਦੇ ਮਾਂ ਪਿਓ, ਇਹਨਾਂ ਦੇ ਦਾਦੇ ਪੜਦਾਦੇ ਭਾਰਤੀ ਨੇ, ਪਰ ਇਹ ਲੱਗਦੇ ਤਾਂ ਕੋਈ ਨਹੀਂ। MLA ਹੋ ਗਏ, MP ਹੋ ਗਏ, ਰਾਜ ਸਭਾ ਮੈਂਬਰ ਹੋ ਗਏ, ਲੱਗਦਾ ਨਹੀਂ ਵੀ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਉਹ ਆਪਣੀ ਭਾਸ਼ਾ ਲਈ, ਆਪਣੇ ਸੱਭਿਆਚਾਰ ਲਈ ਚਿੰਤਤ ਨਹੀਂ ਲੱਗ ਰਹੇ। ਉਹਨਾਂ ਵੋਟ ਲੈਣੇ ਨੇ, ਇਸ ਕਰਕੇ ਉਹਨਾਂ ਦਾ ਹਿੱਤ ਇਸ ਚੱਜ ਹੈ ਕਿ ਦੇਸ਼ ਦੀ ਬਰਬਾਦੀ ਹੁੰਦੀ ਰਹੇ, ਅਰਾਜਕਤਾ ਫੈਲਦੀ ਰਹੇ, ਲੋਕ ਮੂਰਖ ਬਣੇ ਰਹਿਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਗਲੋਬਲ ਪੰਜਾਬ TV ਦੇ ਨਾਲ, ਮੈਂ ਹਾਂ ਜਗਜੀਤ ਸਿੰਘ ਪੰਜੋਲੀ। ਅੱਜ ਪੰਜਾਬੀ ਚੰਡੀਗੜ੍ਹ ਪੰਜਾਬੀ ਮੰਚ ਵੱਲੋਂ ਪੰਜਾਬੀ ਭਾਸ਼ਾ ਨੂੰ ਬਹਾਲ ਕਰਨ ਦੇ ਲਈ, ਕਿਉਂਕਿ 1966 ਦੇ ਵਿੱਚ ਜਦੋਂ 1 ਨਵੰਬਰ 1966 तक जी चंडीगढ़ की पहली भाषा सी या दफ्तरी भाषा जी है वह पंजाबी भाषा सी, तो बाद जो हरियाणा पंजाब का पुनर्गठन होंगे तो पंजाबी भाषा ने उतो इग्नोर करना शुरू कर दिया जाता है। पंजाबी भाषा नाल कहो जिहा वितकरा हो रहा, पंजाबी भाषा की स्टेज की है, पंजाबी भाषा की मंग की है, पंजाबी भाषा कित्थे होना चाहिए। साढ़े नाल भाषा विज्ञानी प्रोफेसर जोगा सिंह जी ने उन्होंने गलबात करांगे। प्रोफेसर साहब, तुहाडा ग्लोबल पंजाब TV ते स्वागत है जी। बहुत बहुत धन्यवाद जी। किवें देखदे हो सारा जिहड़ा इह 1966 तो बाद 1 नवंबर 1966 तो बाद पंजाबी भाषा नाल वितकरा हो रहा है, किवें देखदे हो? वेखो, इहदियां दो गल्लां मैं आप जी नाल करनियां चाहवांगा। एक तो जिहड़ी इह वितकरा हो रहा है और जिहड़ियां नीतियां चल रही ने, विहार चल रहा सरकारां दा, वह एक होर गल दा संकेत दिंदा है जिहड़ा बोली दे नालों भी किसे तरह नाल घट चिंता दा विशा नहीं है। जिहड़ा अपनिया माँ बोलियां नूं या पंजाबी नूं चंडीगढ़ चो जिहड़ी है अणदेखी की जा रही है, बाहर कढ़िया जा रहा है और उहदी थां ते अंग्रेजी जिहड़ी इक ओपरी भाषा है, परदेसी भाषा, उह लिआंदी जा रही है, यह दसदा है भी जिहड़े साडे नीतिकार ने, जिहड़े साडे अफसरशाही है, जिहड़े साडे चला रहे ने, भी ना तो उहनां दा दिमाग काम करदा है जां उह दिमाग वरतना नहीं चाहते, ना उहनां दे कन्न काम करदे ने जां उह वरतना नहीं चाहते, ना उहनां दीआं अखां काम करदीआं ने जां उह वरतना नहीं चाहते। जे उहनां दा दिमाग काम करदा हुंदा तो उन्होंने इस गल का पता हुंदा भी जिहड़ा सरकारी काम काज है उस बोली च वधिया ते सौखा हो सकता, बेहतर हो सकता, उहदे च ही हो सकता है, जिहड़ी लोकां दी बोली होवे उहदे नाल ही गल हो सकती है। जे इहनां दे कन्न काम करदे हुंदे तां फिर इह माड़ा मोटा सुणदे किसे दी भाषा दे मार, नीतियां दे मार, सिक्ख्या दे मार, उह की आंदे ने भी किहड़ी बोली च पढ़ाई होनी चाहीदी है, किहड़ी बोली च कामकाज होना चाहीदा है, किहड़ी बोली च जिहड़े देश ने उह अपना कामकाज करके अगे वध रहे ने, किहड़े पिछे ने, तो इहदा मतलब इहनां दे कन्न भी काम नहीं करदे, इहनां दी अखां भी काम नहीं करदियां। कि जे अखां काम करदियां हुंदियां तां रोज़ अखबारां दे विच मार लिख रहे ने, आ मक्कड़ जाल दे उत्ते इंटरनेट दे उत्ते टन्नां दे टन जिहड़ी है जानकारी पई होई है वी सिक्ख्या विच, प्रशासन विच, ज्ञान विज्ञान तकनीक सभ्याचार हर कासे च उह देश ताकतवर ते मोहरी ने जिहड़े सारा कुछ अपनियां मां बोलियां च कर रहे ने। तो इस करके जिस देश दे अफसरशाही, जिस देश दे नीतिकार जिन्हां दे कन्न वी नहीं काम करदे, ना उह वरतना चाहुंदे ने जे करदे ने, ते जिन्हां दी अखां काम नहीं करदियां ना उह वरतना चाहुंदे ने, ना उहनां दे दिमाग वी काम नहीं करदे जां वरतना नहीं चाहुंदे, उस देश दा बनेगा की? और बनेगा उह साडे सामणे में कि पिलसणां वी जिहड़ियां ने उह वी चीन तों आउंदियां ने। पिछले साल 2021 दे विच जिहड़ा साडा चीन दे नाल व्यापार दा घाटा सी उह 2020 नालों 22% वध सी, 22% वध। जदों असीं साडे फौजी एक दूजे ते गोलियां वी चलांदे हन पे चीनी ते भारती, तां उदों सानूं व्यापार च घाटा 22% होर वध गिया, ट्रकां दे ट्रक समान आई जांदा है। तो हुण इहनां दा दिमाग जदों वेंदे ही नहीं, करदे ही नहीं, तां देश दा की बनेगा? देश बर्बाद होएगा। और इहदे नाल जिहड़ियां साडा सभ्याचार, साडा विरसा, उह मैं तां बल्कि जे किसे नूं बुरा ना लगे, मैं तां अज राजपाल साहब नूं इह पुछणा चाहुंदा भी आह जिहड़ी तुसीं जानकारी आपणे अफसरां बारे, नेतियां बारे, सारिआं पासै बारे पाई है, उह गलत पाई होई है। ਉਹ ਜਾਣਕਾਰੀ ਦੱਸਦੀ ਹੈ ਵੀ ਇਹ ਭਾਰਤੀ, ਇਹਨਾਂ ਦੇ ਮਾਂ ਪਿਓ, ਇਹਨਾਂ ਦੇ ਦਾਦੇ ਪੜਦਾਦੇ ਭਾਰਤੀ ਨੇ, ਪਰ ਇਹ ਲੱਗਦੇ ਤਾਂ ਕੋਈ ਨਹੀਂ, ਇਹ ਤਾਂ ਅੰਗਰੇਜ਼ਾਂ ਦੇ ਇਲਾਜ ਲੱਗਦੇ ਨੇ। ਜਦੋਂ ਇਹਨਾਂ ਨੂੰ ਅੰਗਰੇਜ਼ੀ ਦਾ ਇੰਨਾ ਮੋਹ, ਇੰਨਾ ਪਿਆਰ ਹੈ, ਅੰਗਰੇਜ਼ੀ ਪੰਜਾਬੀ ਨਾਲੋਂ, ਹਿੰਦੀ ਨਾਲੋਂ, ਤਮਿਲ ਨਾਲੋਂ, ਬੰਗਲਾ ਨਾਲੋਂ, ਸਾਰੇ ਕਾਸੇ ਨੂੰ ਉੱਤੇ ਰੱਖਦੇ ਨੇ, ਫਿਰ ਇਹ ਭਾਰਤੀਆਂ ਦੇ ਇਲਾਜ ਤਾਂ ਹੈ ਨਹੀਂ।
ਤੇ ਇਸ ਕਰਕੇ ਜਾਣਕਾਰੀ ਠੀਕ ਪਾਓ ਇਹਨਾਂ ਦੇ ਦਾਦਿਆਂ ਪੜਦਾਦਿਆਂ ਜਿਹੜੇ ਅੰਗਰੇਜ਼ ਨਾਂ ਨੇ ਉਹ ਸਾਨੂੰ ਦੱਸੇ ਜਾਣ ਤਾਂ ਕਿ ਲੋਕਾਂ ਨੂੰ ਕੱਲ ਨੂੰ ਇਤਿਹਾਸ ਇਹਨਾਂ ਦਾ ਲਿਖਿਆ ਜਾਏ ਤੇ ਠੀਕ ਜਾਣਕਾਰੀ ਮਿਲੇ ਤੇ ਇਸ ਕਰਕੇ ਭਾਈ ਇਹ ਸਵਾਲ ਸਿਰਫ ਬੋਲੀ ਦਾ ਨਹੀਂ ਹੈ ਦੇਸ਼ ਨੂੰ ਬਚਾਉਣ ਦਾ ਸਵਾਲ ਹੈ ਔਰ ਜਿਸ ਦੇਸ਼ ਦੀਆਂ ਬੋਲੀਆਂ ਨਹੀਂ ਬਚਦੀਆਂ ਉਹਦਾ ਵਿਰਸਾ ਨਹੀਂ ਬਚਦਾ ਉਹਦਾ ਸੱਭਿਆਚਾਰ ਨਹੀਂ ਬਚਦਾ ਔਰ ਦੇਸ਼ ਦਾ ਸੱਭਿਆਚਾਰ ਨੇ ਵਿਰਸਾ ਨਹੀਂ ਬਚਦਾ ਉਹਦੇ ਜਿਹੜੇ ਬਾਲ ਜੰਮਦੇ ਨੇ ਉਹ ਆਪਣੇ ਵਿਰਸੇ ਨਾਲ ਨਹੀਂ ਜੁੜਦੇ ਸੱਭਿਆਚਾਰ ਨਹੀਂ ਜੁੜਦੇ ਉਹ ਮਸ਼ੀਨਾਂ ਹੁੰਦੇ ਨੇ ਨਾ ਉਹਨਾਂ 'ਚ ਕੋਈ ਦੇਸ਼ ਭਗਤੀ ਦੀ ਭਾਵਨਾ ਹੋਏਗੀ ਨਾ ਉਹਨਾਂ ਦਾ ਖੂਨ ਖੋਲੇਗਾ ਨਾ ਉਹਨਾਂ ਦਿਨ ਦੇ ਕੋਈ ਕੁਰਬਾਨੀ ਦਾ ਜਜ਼ਬਾ ਹੋਏਗਾ ਤੇ ਇਹੋ ਜਿਹੇ ਦੇਸ਼ ਜਿਹੜੇ ਇਹੋ ਜਿਹੇ ਔਲਾਦ ਨਾਗਰਿਕ ਹੋਣਗੇ ਬਾਲ ਹੋਣਗੇ ਜਾਂ ਜੇ ਨੌਜਵਾਨ ਹੋਣਗੇ ਉਹ ਦੇਸ਼ ਦੀ ਕੀ ਭਲਾਈ ਕਰਨਗੇ ਕੀ ਤਰੱਕੀ ਕਰਨਗੇ ਤੁਹਾਡੇ ਸਾਹਮਣੇ ਮੈਂ ਇੱਕ ਸਵਾਲ ਇਹ ਹੈਗਾ ਕਿ 22 ਖੇਤਰੀ ਭਾਸ਼ਾਵਾਂ ਹੈਗੀਆਂ ਨੇ ਦੇਸ਼ ਦੀਆਂ ਤੇ ਉਹਨਾਂ ਦੇ ਉੱਤੇ ਲੱਗਦਾ ਨਹੀਂ ਵੀ ਅੰਗਰੇਜ਼ੀ ਬਾਹਰੋਂ ਆ ਕੇ ਪ੍ਰਧਾਨਗੀ ਕਰ ਰਹੀ ਹੈ ਨਹੀਂ ਅੰਗਰੇਜ਼ੀ ਵਿਚਾਰੀ ਦਾ ਕੀ ਕਸੂਰ ਹੈ ਭਾਸ਼ਾ ਦਾ ਆਪਣੇ ਆਪ 'ਚ ਕੀ ਕਸੂਰ ਹੈ ਅੰਗਰੇਜ਼ੀ ਵਧੀਆ ਸਿੱਖਣੀ ਸਿੱਖਣੀ ਚਾਹੀਦੀ ਹੈ ਔਰ ਬੜੀ ਚੰਗੀ ਗੱਲ ਹੈ ਕਿ ਅੰਗਰੇਜ਼ੀ ਸਿੱਖਣ ਨਾਲ ਬੜੀ ਤਾਕਤ ਆਉਂਦੀ ਹੈ ਤੁਹਾਡੀ ਪਹੁੰਚ ਆਉਂਦੀ ਹੈ ਗਿਆਨ ਤੱਕ ਪਹੁੰਚ ਸਿੱਖਣੀ ਚਾਹੀਦੀ ਹੈ ਪਰ ਅੰਗਰੇਜ਼ੀ ਸਿੱਖਣ ਬਾਰੇ ਵੀ ਇਹਨਾਂ ਨੂੰ ਕਿਹੜਾ ਪਤਾ ਹੈ ਆਹ ਚੰਡੀਗੜ੍ਹ ਦੇ ਵਿੱਚ ਸਾਰੀ ਜਿਹੜੀ ਆ ਚੰਡੀਗੜ੍ਹ ਵਸਿਆ ਹੋਇਆ ਹੈ ਫੌਜਾਂ ਦੇ ਜਰਨੈਲ ਵੱਡੇ ਵੱਡੇ ਮੁੱਖ ਸਕੱਤਰ ਜਿਹੜੇ ਵੱਡੇ ਵੱਡੇ ਅਫਸਰ ਰਹੇ ਨੇ ਸਾਰੇ ਇਹਨਾਂ ਨੂੰ ਤਾਂ ਇਹ ਵੀ ਪਤਾ ਕੋਈ ਨਹੀਂ ਕਿ ਅੰਗਰੇਜ਼ੀ ਕਿਵੇਂ ਸਿੱਖੀ ਦੀ ਹੈ ਜਿਹਨਾਂ ਨੂੰ ਅੰਗਰੇਜ਼ੀ ਦਾ ਬੜਾ ਚਾਅ ਹੈ ਇੱਥੇ ਬ੍ਰਿਟਿਸ਼ ਕੌਂਸਲ ਦਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ ਜਿਹੜੀ ਆਈਲੈਟਸ ਦੇ ਇਮਤਿਹਾਨ ਲੈਂਦੀ ਹੈ ਆਈਲੈਟਸ ਦੇ ਬੈਂਡ ਦਿੰਦੀ ਹੈ ਆਈਲੈਟਸ ਦੀਆਂ ਫੀਸਾਂ ਲੈਂਦੀ ਹੈ ਉਹਦਾ ਦਫ਼ਤਰ ਇੱਥੇ ਚੰਡੀਗੜ੍ਹ 'ਚ ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਉਹ ਬ੍ਰਿਟਿਸ਼ ਕੌਂਸਲ ਕੀ ਆਉਂਦੀ ਅੰਗਰੇਜ਼ੀ ਕਿਵੇਂ ਸਿੱਖਣੀ ਹੈ ਉਹ ਆਪਣੀਆਂ ਕਿਤਾਬਾਂ 'ਚ ਉਹਨਾਂ ਲਿਖਿਆ ਹੋਇਆ ਭਾਈ ਜੈਸਾ ਪੜ੍ਹਾਈ ਇੱਕੋ ਜਿਹੀ ਹੋਵੇ ਗੱਲਾਂ ਇੱਕੋ ਜਿਹੀ ਆਉਣ ਬੱਕੇ ਦਾ ਪਛੋਕੜ ਇੱਕੋ ਜਿਹਾ ਬਾਕੀ ਗੱਲਾਂ ਇੱਕੋ ਜਿਹੀਆਂ ਹੋਣ ਤਾਂ ਜਿਹੜਾ ਬਾਲ ਆਪਣੀ ਮਾਂ ਬੋਲੀ 'ਚ ਪੜ੍ਹਦਾ ਹੈ ਅੰਗਰੇਜ਼ੀ ਨੂੰ ਇੱਕ ਵਿਸ਼ੇ ਵਜੋਂ ਪੜ੍ਹਦਾ ਉਹ ਵੀ ਥੋੜ੍ਹਾ ਦੇਰ ਨਾਲ ਛੋਟੀ ਉਮਰੇ ਨਹੀਂ ਉਹਨੂੰ ਅੰਗਰੇਜ਼ੀ ਵੱਧ ਤੋਂ ਬਿਹਤਰ ਆਉਂਦੀ ਹੈ ਤੋ ਜਦੋਂ ਇਹ ਸਾਡੇ ਜਿਹੜੇ ਨੇ ਜਿਹੜੇ ਸਾਡੇ ਦੇਸ਼ ਨੂੰ ਚਲਾ ਰਹੇ ਨੇ ਇਹ ਸਾਡੇ ਵੱਡੇ ਇੱਥੇ ਇਸ ਚੰਡੀਗੜ੍ਹ ਦੇ ਵਿੱਚ ਤੇ ਭਾਰਤ ਦਾ ਕੋਈ ਵੱਡੇ ਤੋਂ ਵੱਡਾ ਅਹੁਦਾ ਹੋਣਾ ਜਿੱਥੇ ਬੰਦੇ ਨਹੀਂ ਬੈਠੇ ਹੋਏ ਤੋ ਜਿਹੜੇ ਸਾਡੇ ਐਡੇ ਤੋਂ ਵੱਡੇ ਵੱਡੇ ਅਹੁਦਿਆਂ ਵਾਲੇ ਨੇ ਜੋ ਉਹਨਾਂ ਨੂੰ ਅੰਗਰੇਜ਼ੀ ਦਾ ਇੰਨਾ ਚਾਅ ਹੈ ਤੋ ਉਹਨਾਂ ਨੂੰ ਇਹ ਨਹੀਂ ਪਤਾ ਵੀ ਅੰਗਰੇਜ਼ੀ ਕਿਵੇਂ ਸਿੱਖਣੀ ਹੈ ਤੇ ਭਾਰਤ ਨੂੰ ਕਿੱਥੇ ਲੈ ਕੇ ਜਾਣਗੇ ਇਸ ਕਰਕੇ ਦੇਸ਼ ਦਾ ਜੇ ਜਿਹੜੀ ਨੀਤੀ ਚੱਲਦੀ ਹੈ ਭਈ ਇਹ ਦੇਸ਼ ਦਾ ਬੇੜਾ ਡੁੱਬਣਾ ਤੈਅ ਹੋਵੇ ਔਰ ਲਗਭਗ ਡੁੱਬ ਚੁੱਕਾ ਹੈ ਤੁਸੀਂ ਵੇਖੋ ਸਾਡਾ ਵਿਕਦਾ ਕੁਛ ਨਹੀਂ ਸਾਡਾ ਵਪਾਰ ਦੇ ਵਿੱਚ ਕਿੰਨਾ ਘਾਟਾ ਹੈ ਸਾਡੀ ਸਿੱਖਿਆ ਦੁਨੀਆ ਦੇ ਵਿੱਚ ਸਭ ਤੋਂ ਭੈੜੇ ਦੇਸ਼ਾਂ ਦੀ ਸਿੱਖਿਆ 'ਚ ਹੈ ਚਾਹੇ ਸਾਡੇ ਸਕੂਲ ਹੋਣ ਚਾਹੇ ਸਾਡੀਆਂ ਯੂਨੀਵਰਸਿਟੀਆਂ ਹੋਣ ਦੁਨੀਆ ਦੀਆਂ ਸਭ ਤੋਂ ਭੈੜੀਆਂ ਨੇ ਜੇ ਦਿਸ ਦੇਸ਼ ਦੀਆਂ ਸਕੂਲ ਅਤੇ ਯੂਨੀਵਰਸਿਟੀਆਂ ਦੁਨੀਆ ਦੀਆਂ ਸਭ ਤੋਂ ਭੈੜੀਆਂ 'ਚ ਹੋ ਗਈਆਂ ਉਹ ਦੇਸ਼ ਦਾ ਬੰਨਾ ਕੀ ਬਰਬਾਦ ਹੋਣਾ ਹੀ ਹੋਣਾ ਉਸ ਡਾਕਟਰ ਸਾਹਿਬ ਭਾਰਤ ਇੱਕ ਲੋਕਤੰਤਰ ਦੇਸ਼ ਹੈਗਾ ਇੱਥੇ ਸੰਵਿਧਾਨਕ ਅਹੁਦੇ ਜਿਹੜੇ ਹੈਗੇ ਨੇ MLA ਹੋ ਗਏ MP ਹੋ ਗਏ ਰਾਜ ਸਭਾ ਮੈਂਬਰ ਹੋ ਗਏ ਲੱਗਦਾ ਨਹੀਂ ਵੀ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਉਹ ਆਪਣੀ ਭਾਸ਼ਾ ਲਈ ਆਪਣੇ ਸੱਭਿਆਚਾਰ ਲਈ ਚਿੰਤਤ ਨਹੀਂ ਲੱਗ ਰਹੇ ਨਹੀਂ ਉਹ ਜ਼ਿੰਮੇਵਾਰੀ ਵਧੀਆ ਨਿਭਾ ਰਹੇ ਨੇ ਆਪਣੀ ਜਿਹੜੀ ਉਹਨਾਂ ਦੀ ਬਣਦੀ ਹੈ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਇੱਕੋ ਲਈ ਹੋਈ ਹੈ ਕਿ ਪੈਸਾ ਕਿਵੇਂ ਇਕੱਠਾ ਕਰਨਾ ਹੈ ਮਾਲ ਕਿਵੇਂ ਇਕੱਠਾ ਕਰਨਾ ਜ਼ਮੀਨਾਂ ਜਾਇਦਾਦਾਂ ਕਿਵੇਂ ਵੱਡੀਆਂ ਬਣਾਉਣੀਆਂ ਸੰਪੱਤੀਆਂ ਕਿਵੇਂ ਬਣਾਉਣੀਆਂ ਨੇ ਤੇ ਉਹ ਜ਼ਿੰਮੇਵਾਰੀ ਬੜੀ ਵਧੀਆ ਬਣਾ ਰਹੇ ਨੇ ਜਿਹੜਾ ਟੁੱਚਾ ਜਿਹੜਾ ਨੇਤਾ ਆ ਉਹ ਵੀ ਪਿੰਡ ਦਾ ਸਰਪੰਚ ਵੀ ਜੇ ਬਣ ਜੇ ਜੇ ਉਹ ਜਿਹਾ ਹੋਵੇ ਬੇਈਮਾਨ ਤਾਂ ਉਹ ਵੀ 5-4 ਸਾਲਾਂ ਦੇ ਵਿੱਚ ਉਹਦੀਆਂ ਵੱਡੀਆਂ ਵੱਡੀਆਂ ਕੋਠੀਆਂ ਬਣ ਜਾਂਦੀਆਂ ਨੇ ਤੋ ਆਪਣੀ ਜ਼ਿੰਮੇਵਾਰੀ ਵਧੀਆ ਜਿਹੜੀ ਉਹਨਾਂ ਚੁੱਕੀ ਹੋਈ ਆਪਣੀ ਜ਼ਿੰਮੇਵਾਰੀ ਲੁੱਟਣਾ ਦੇਸ਼ ਨੂੰ ਆਪਣੇ ਘਰ ਭਰਨੇ ਨਿਭਾ ਰਹੇ ਨੇ ਉਹ ਔਰ ਇਹ ਉਹਨਾਂ ਦੇ ਘਰ ਤਾਂ ਭਰਨਗੇ ਜੇ ਲੋਕ ਮੂਰਖ ਹੋਣਗੇ ਲੋਕ ਗੁੰਮਰਾਹ ਹੋਣਗੇ ਲੋਕ ਆਪਸ 'ਚ ਲੜਨ ਝਗੜਨਗੇ ਉਹ ਲੜਾਈ ਚੜਾਈਆਂ ਪਾ ਕੇ ਧਰਮ ਦੇ ਨਾਂ ਦੇ ਹੋਰਨਾਂ ਗੱਲਾਂ ਦੇ ਨਾਂ 'ਤੇ ਪਵਾ ਕੇ ਉਹਨਾਂ ਵੋਟ ਲੈਣੇ ਨੇ ਇਸ ਕਰਕੇ ਉਹਨਾਂ ਦਾ ਹਿੱਤ ਇਸ 'ਚ ਅੱਜ ਹੈ ਕਿ ਦੇਸ਼ ਦੀ ਬਰਬਾਦੀ ਹੁੰਦੀ ਰਹੇ ਅਰਾਜਕਤਾ ਫੈਲਦੀ ਰਹੇ ਲੋਕ ਮੂਰਖ ਬਣੇ ਰਹਿਣ ਔਰ ਲੋਕ ਲੜਦੇ ਝਗੜਦੇ ਰਹਿਣ ਆਪਸ 'ਚ ਸਾਨੂੰ ਵੋਟਾਂ ਪੈਂਦੀਆਂ ਰਹਿਣ ਤਾਂ ਅਸੀਂ ਆਪਣਾ ਮਾਲ ਇਕੱਠਾ ਕਰਦੇ ਰਹੀਏ ਜਿਹੜਾ ਪੰਜਾਬੀ ਚੰਡੀਗੜ੍ਹ ਮੰਚ ਵੱਲੋਂ ਅੱਜ ਇਹ ਪ੍ਰੋਗਰਾਮ ਲਿਖਿਆ ਗਿਆ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਬੜਾ ਸ਼ਲਾਘਾਯੋਗ ਉਪਰਾਲਾ ਹੈ ਜੀ ਜਿਹੜਾ ਚੰਡੀਗੜ੍ਹ ਪੰਜਾਬੀ ਮੰਚ ਹੈ ਬੜੇ ਲੰਮੇ ਸਮੇਂ ਤੋਂ ਜੱਦੋ ਜਹਿਦ ਕਰਦਾ ਆ ਰਿਹਾ ਔਰ ਬਹੁਤ ਮੈਂ ਸਮਝਦਾ ਕਿ ਇਹ ਨੇ ਅਸਲੀ ਜਿਹੜੇ ਭਾਰਤ ਦੇ ਸੱਚੇ ਸੁੱਚੇ ਪੁੱਤਰ ਨੇ ਧੀਆਂ ਪੁੱਤਰ ਨੇ ਇਹ ਦੇਸ਼ ਨੂੰ ਅੱਗੇ ਲੈ ਕੇ ਜਾਣਗੇ ਕਿਉਂਕਿ ਇਹ ਉਹ ਬੰਦੇ ਨੇ ਜਿਹੜੇ ਚੀਜ਼ਾਂ ਨੂੰ ਸਮਝਦੇ ਨੇ ਜਿਨ੍ਹਾਂ ਨੂੰ ਪਤਾ ਦੁਨੀਆ ਕੀ ਕਰਦੀ ਪਈ ਹੈ ਕਿਹੜੀ ਬੋਲੀ ਠੀਕ ਹੈ ਕਿਹੜੀ ਜਿਹੜੀ ਇਹ ਕੰਮ ਹੋਣਾ ਚਾਹੀਦਾ ਹੈ ਇਹ ਬੰਦੇ ਨੇ ਜਿਨ੍ਹਾਂ ਕੋਲ ਗਿਆਨ ਹੈ ਜਿਹੜੇ ਅੱਖਾਂ ਵਰਤਦੇ ਨੇ ਕੰਨ ਵਰਤਦੇ ਦਿਮਾਗ ਵਰਤਦੇ ਨੇ ਇਹ ਨੇ ਭਾਰਤ ਦੇ ਸੱਚੇ ਸੁੱਚੇ ਪੁੱਤਰ ਜਿਨ੍ਹਾਂ ਕਰਕੇ ਮਾੜੀ ਮੋਟੀ ਜਿਹੜੀ ਭਾਰਤ ਦੀ ਬਚਤ ਹੈ ਪੰਜਾਬ ਦੀ ਬਚਤ ਵਾਲੀ ਹੈ ਵੇ ਤਾਂ ਮੈਂ ਬੜਾ ਆਪਣੇ ਇਹਨਾਂ ਦੇ ਪੈਰਾਂ 'ਚ ਆਪਣੇ ਚਰਨ ਰੱਖਦਾ ਵਾਂ ਅਤੇ ਇਹ ਹੀ ਅੱਗੇ ਲੈ ਕੇ ਜਾਣਗੇ ਔਰ ਸਾਰੇ ਮੈਂ ਪੰਜਾਬ ਦੇ ਮੇਰਾ ਲਾਸਟ ਸਵਾਲ ਇਹ ਹੈਗਾ ਵੀ ਜਿਹੜਾ ਹੁਣ ਇੱਥੋਂ ਚੰਡੀਗੜ੍ਹ ਤੱਕ ਸੀਮਤ ਨਹੀਂ ਰਹੇਗੀ ਗੱਲ ਜਿਹੜੀ ਪੰਜਾਬ ਦੇ ਸਕੂਲ ਵੀ ਹੈਗੇ ਨੇ ਉੱਥੇ ਵੀ ਕਈ ਥਾਂ 'ਤੇ ਪੰਜਾਬੀ ਬੋਲਣ ਤੋਂ ਰੋਕਿਆ ਜਾਂਦਾ ਬੱਚਿਆਂ ਨੂੰ ਸਾਡੇ ਸਾਹਮਣੇ ਆਮ ਘਟਨਾਵਾਂ ਆਉਂਦੀਆਂ ਨੇ ਕਈ ਥਾਵਾਂ ਨਹੀਂ ਜੀ ਸਾਰੇ ਅੰਗਰੇਜ਼ੀ ਮਾਧਿਅਮ ਸਕੂਲਾਂ 'ਚ ਰੋਕਿਆ ਜਾਂਦਾ ਹੈ ਤਾਂ ਇਹ ਇਕੱਲੀ ਚੰਡੀਗੜ੍ਹ ਦਾ ਮਾਮਲਾ ਨਹੀਂ ਹੈ ਇਹ ਨੀਤੀਆਂ ਤਾਂ ਦਿੱਲੀ ਤੋਂ ਟੁੱਟਦੀਆਂ ਨੇ ਔਰ ਦਿਲ ਦੇ ਟੁੱਟ ਕੇ ਜਿਹੜੀਆਂ ਨੇ ਸਾਰੇ ਦੇਸ਼ 'ਚ ਸਾਰੇ ਥਾਵਾਂ 'ਤੇ ਫੈਲ ਜਾਂਦੀਆਂ ਨੇ ਸਾਰੇ ਦੇਸ਼ ਦਾ ਹੀ ਹਾਲ ਹੁੰਦਾ ਪਿਆ ਹਰ ਥਾਂ 'ਤੇ ਜਿਹੜੀਆਂ ਨੇ ਸਾਡੀਆਂ ਮਾਂ ਬੋਲੀਆਂ ਨੇ ਉਹਨਾਂ ਨੂੰ ਪਿੱਛੇ ਧੱਕਿਆ ਜਾ ਰਿਹਾ ਔਰ ਅੰਗਰੇਜ਼ੀ ਨੂੰ ਔਰ ਹੁਣ ਇਹਨਾਂ ਨੂੰ ਇੱਕ ਥੋੜ੍ਹਾ ਹਿੰਦੀ
सरकारी स्कूलों में अंग्रेजी माध्यम से करी जाते हैं, इन्ना को इन्होंने हिंदी का चा है पखंड करते हैं, हिंदी का भी सारा पखंड करते हैं और वोटा लैन वास्ते एक एक भावना भड़का के लोगों दिन हिंदी भाषा दियां तो वेखो जी असं हिंदी का प्रसार कर रहे हैं, अभी सारे देश हिंदी फैला रहे हैं तो वोटा लैनिया चाहते हैं। ये हिंदी के भी उन्ने दुश्मन ने जिन्हें पंजाबी के दुश्मन ने, क्योंकि जो हिंदी स्कूलों चो माध्यम वजो यूपी चो निकल गई, हरियाणा चो निकल गई, तो फिर हिंदी किवें बची रह जाएगी। देश विदेश बैठे पंजाबियों को ग्लोबल पंजाब टीवी के माध्यम राही की अपील करते हो? अपील यह करना वा कि कल्ली बोली का मामला नहीं है, तुहाडी होंद दा, तुहाडे विकास दा, ये भारत नूं पंजाब नूं बचाउण दा मामला है। इस करके इस जिहड़ी मुहिम नाल जुड़ो, जाणो, मैं नहीं आंदा जिहड़ी मैं कह रहा तुसीं मेरी मन्नो, जाणो चीज़ां नूं। आ हुण ते पोटे थल्ले सारी जानकारी है, नैट ते दो घंटे बवो तुहानूं पता लग जांदा किहड़ा देश पढ़ाई च अगे, किहड़ा ज्ञान च अगे, विज्ञान च अगे, व्यापार च अगे, अर्थचारे च, तो वह वेखो भी वह देश जिहड़े ने किहड़ियां बोलियां च काम कर पए ने, कि ओपरी बोली च काम करदे ने, परदेसी बोली च जां अपनी बोली च कर करदे ने। सारे देश जिहड़े ने जिहड़े दुनिया दे जिन्हां दा नां था है, जिहड़े इन्हां नूं आपां विकसित देश कहिंदे आ, वह सारे अपनियां बोलियां च काम करदे ने। ਇਹ ਸੀਗੇ ਭਾਸ਼ਾ ਵਿਗਿਆਨੀ ਜੋਗਾ ਸਿੰਘ ਜੀ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀਆਂ ਖੇਤਰੀ ਭਾਸ਼ਾਵਾਂ ਅਤੇ ਜਿੱਥੇ ਜਿਨ੍ਹਾਂ ਨੇ ਚਿੰਤਾ ਜ਼ਾਹਰ ਕੀਤੀ ਉੱਥੇ ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ ਕਈ ਵੱਡੇ ਖੁਲਾਸੇ ਜਿਹੜੇ ਕੀਤੇ ਨੇ ਕਿ ਪੰਜਾਬੀ ਭਾਸ਼ਾ ਲਈ ਕੀ ਜ਼ਰੂਰੀ ਹੈ ਅਤੇ ਉਹਨੂੰ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਜੁੜੇ ਰਹਿਣਾ ਗਲੋਬਲ ਪੰਜਾਬ ਟੀਵੀ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਜਸਪ੍ਰੀਤ ਦੇ ਨਾਲ ਜਗਜੀਤ ਸਿੰਘ ਪੰਜੋਲੀ, ਧੰਨਵਾਦ।